तुमरी कृपा में कोई न जाने तुमरा अंत ऊंचे ते ऊंचा सगल सिमगरी तुम रे तुम ते होए। ਗਏ ਅਰਦਾਸ ਜੀਓ ਪਿੰਡ ਸਭ ਕਹੋ ਨਾਨਕ ਸਭ ਤੇਰੀ ਤੂੰ ਸਮਰੱਥ ਅਕਥ ਅਗੋਚਰ ਜੀਓ ਪਿੰਡ ਤੇਰੀ ਰਾਸ ਰਹਿਮ ਕਰੀ ਸੁਖ ਪਾਇਆ ਸਦਾ ਨਾਨਕ ਕੀ ਅਰਦਾਸ ਆਪੇ ਜਾਣੇ ਕਰੇ ਆਪ ਆਪੇ ਆਣਹਿ ਰਾਸ ਤਿਸਹਿ ਅੱਗੇ ਨਾਨਕਾ ਖਲੇ ਕੀਚੇ ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਹੈ। ਸ੍ਰੀ ਭਗਉਤੀ ਜੀ ਸਹਾਇ ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ ਪ੍ਰਥਮ ਭਗਉਤੀ ਸਿਮਰ ਕੈ ਗੁਰ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਈ ਸਹਾਏ ਅਰਜਨ ਹਰਗੋਬਿੰਦ ਨਾਮ ਸਿਮਰਾਂ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਏ ਜਿਸ ਡਿਠੈ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਆ ਘਰ ਨੌਣ ਦੇ ਆਵੇ ਧਾਏ ਸਭ ਥਾਈ ਹੋਏ ਸਹਾਏ। 10ਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਏ। 10 ਪਾਤਸ਼ਾਹੀਆਂ ਦੇ ਆਤਮਿਕ ਸਵਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਉਪਦੇਸ਼ ਕਾ ਧਿਆਨ ਧਰ ਕੇ ਬੋਲੋ ਜੀ। 5 ਪਿਆਰੇ 4 ਸਾਹਿਬਜ਼ਾਦੇ 40 ਮੁਕਤੇ ਹੱਠੀਆਂ ਜਪੀਆਂ ਤਪੀਆਂ ਜਿਨ੍ਹਾਂ ਨਾਮ ਜਪਿਆ ਵੰਡ ਕੇ ਛਕਿਆ ਦੇਗ ਚਲਾਹੀ ਤੇਗ ਵਾਹੀ ਦੇਗ ਸੁਣ ਕੇ ਆਣ ਡਿਠ ਕੀਤਾ। ਤਿਨਾਂ ਪਿਆਰਿਆਂ ਸਿਆਚਾਰਿਆਂ ਪ੍ਰੇਮੀਆਂ ਨੇਮੀਆਂ ਨਿਤਨੇਮੀਆਂ ਮਹਾਂਪੁਰਖਾਂ ਗੁਰਮੁਖਾਂ ਗੁਰਸਿੱਖਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ ਬੰਦ ਬੰਦ ਕਟਵਾਏ ਚਰਖੜੀਆਂ ਦੇ ਚੜੇ ਖੋਪਰੀਆਂ ਲੋਹਾਈਆਂ ਆਰਿਆਂ ਨਾਲ ਚੀਰੇ ਗਏ। ਗੁਰਦੁਆਰਿਆਂ ਗੁਰਧਾਮਾਂ ਦੀ ਸੇਵਾ ਸੰਭਾਲ ਵਾਸਤੇ ਕੁਰਬਾਨੀਆਂ ਕੀਤੀਆਂ ਤਿੰਨਾਂ ਸ਼ਹੀਦਾਂ ਸਿੰਘਾਂ ਸਿੰਘਣੀਆਂ ਦੀ ਪਾਵਨ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ। 5 ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਪ੍ਰਥਮ ਹੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿਤ ਆਵੇ ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਛਿਆ ਰਿਆ ਦੇਗ ਤੇਗ ਫਤਿਹ ਬਿਰਧ ਕੀ ਪਾਏ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਈ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾਨ ਰਹਿਤ ਦਾਨ ਵਿਵੇਕ ਦਾਨ ਵਿਸਾਹੂ ਦਾਨ ਭਰੋਸਾ ਦਾਨ ਦਾਨਾ ਸਰਦਾਨ ਨਾਮ ਦਾਨ ਸ੍ਰੀ ਅੰਮ੍ਰਿਤਸਰ ਜੀ ਕੇ ਦਰਸ਼ਨ ਇਸ਼ਨਾਨ ਚੌਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੀ। ਸਿੱਖਾਂ ਦਾ ਮਰਨੀਵਾ ਮਤ ਉੱਚੀ ਮਤ ਪਤ ਕੇ ਰਾਖੇ ਆਪ ਅਕਾਲ ਪੁਰਖ ਵਾਹਿਗੁਰੂ ਹੈ। ਨਿਮਾਣਿਆਂ ਦੇ ਮਾਣ ਨਤਾਣਿਆਂ ਦੇ ਤਾਣ ਨਿਉਟਿਆਂ ਦੀ ਓਟ ਧੰਨ ਧੰਨ ਅਕਾਲ ਪੁਰਖ ਵਾਹਿਗੁਰੂ ਮਹਾਰਾਜ। ਧੰਨ ਧੰਨ ਮੇਰੀ ਪ੍ਰੀ ਦੇ ਮਾਲਕ ਬੰਦੀ ਛੋੜ ਪਿਤਾ ਵੱਡ ਜੋਧੇ ਬਹੁ ਪਰਉਪਕਾਰੀ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ। ਧੰਨ ਧੰਨ ਸ਼ਬਦੇ ਉਤਾਰ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਵਿਖੇ ਨਿਮਰਤਾ ਸਾਹਿਤ ਅਰਦਾਸ ਬਿਨੇ ਬੇਨਤੀ ਹੈ ਦੀਨ ਜਲ ਪਾਤਸ਼ਾਹ ਜੀ। ਉਦਮ ਮਤ ਪ੍ਰਵੰਤਰ ਜਾਮੀ ਜਿਉ ਪ੍ਰੇਰੇ ਤਿਉ ਕਰਨਾ ਆਪ ਜੀ ਵੱਲੋਂ ਬਖਸ਼ੇ ਬਲ ਉਦਮ ਸ਼ੁਭ ਪ੍ਰੇਰਨਾ ਸਦਕਾ ਕੁਰਬਾਨੀ ਤਿੰਨਾਂ ਗੁਰਸਿੱਖਾਂ ਭਾਏ ਭਗਤ ਗੁਰਪੁਰਬ ਕਰਨ ਦੇ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਆਪ ਜੀ ਦਾ ਪ੍ਰਕਾਸ਼ ਦਿਹਾੜਾ ਆਇਆ ਜਾਣ ਕੇ ਦਰੋਂ ਕਰੋਂ ਰਸਾਏ ਹੋਏ ਮਹਾਂਪੁਰਖ ਸੱਚਖੰਡ ਵਾਸੀ ਸ੍ਰੀ ਮਾਨ ਸੰਤ ਬਾਬਾ ਤੇਜਾ ਸਿੰਘ ਜੀ ਸੱਚਖੰਡ ਵਾਸੀ ਸ੍ਰੀ ਮਾਨ ਸੰਤ ਬਾਬਾ ਮਿਲਖਾ ਸਿੰਘ ਜੀ ਮਹਾਂਪੁਰਖਾਂ ਵੱਲੋਂ ਵਰਸਾਏ ਹੋਏ ਕਾਰ ਸੇਵਾ ਸੰਪਰਦਾ ਦੇ ਮੌਜੂਦਾ ਮੁੱਖ ਸੇਵਾਦਾਰ ਸ਼੍ਰੀਮਾਨ ਸੰਤ ਬਾਬਾ ਲੀਡਰ ਸਿੰਘ ਜੀ ਸ਼੍ਰੀਮਾਨ ਸੰਤ ਬਾਬਾ ਦਇਆ ਸਿੰਘ ਜੀ ਸੁੱਚੇ ਮਹਾਂਪੁਰਖਾਂ ਵੱਲੋਂ ਮਿਲ ਕੇ ਇਕੱਤਰ ਹੋ ਕਰਕੇ ਇਲਾਕਾ ਨਿਵਾਸੀ ਸੰਗਤ ਨਗਰ ਨਿਵਾਸੀ ਸੰਗਤ ਦੇਸ਼ ਪ੍ਰਦੇਸ਼ ਦੀ ਸੰਗਤ ਵੱਲੋਂ ਮਿਲੇ ਸਹਿਯੋਗ ਦੁਆਰਾ ਔਰ ਆਪ ਜੀ ਦੇ ਆਸ਼ੀਰਵਾਦ ਦੁਆਰਾ ਦੀਨ ਜਲ ਪਾਤਸ਼ਾਹ ਜੀ
ਆਪ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਅੰਮ੍ਰਿਤਵੇਲੇ ਤੋਂ ਲੈ ਕੇ ਖੁੱਲ੍ਹੇ ਪੰਡਾਲਾਂ ਵਿਖੇ ਧਾਰਮਿਕ ਸਮਾਗਮ ਪ੍ਰਾਰੰਭ ਹੋਏ ਸਨ, ਜਿਸ ਵਿੱਚ ਆਪ ਜੀ ਨੇ ਛਤਰ ਛਾਇਆ ਬਖਸ਼ਿਸ਼ ਕੀਤੀ ਹੈ। ਆਪ ਜੀ ਦੀ ਛਤਰ ਛਾਇਆ ਹੇਠ ਸਜੇ ਹੋਏ ਦੀਵਾਨਾਂ ਦੇ ਵਿੱਚ ਗੁਰੂ ਘਰ ਦੇ ਆਪ ਜੀ ਦੇ ਸਾਜੇ ਨਵਾਜੇ ਮਹਾਂਪੁਰਖਾਂ ਵੱਲੋਂ, ਪ੍ਰਚਾਰਕਾਂ ਵੱਲੋਂ, ਰਾਗੀ ਢਾਡੀਆਂ ਕਵੀਸ਼ਰਾਂ ਦੇ ਵੱਲੋਂ ਗੁਰਮਤਿ ਵਿਚਾਰਾਂ ਦੀ ਸਾਂਝ ਪਾਈ ਗਈ ਹੈ। ਗੁਰਮਤਿ ਸਮਾਗਮ ਦੌਰਾਨ ਹਾਜ਼ਰੀਆਂ ਭਰਦਿਆਂ ਵਿਚਾਰਾਂ ਦੀ ਸਾਂਝ ਕਰਦਿਆਂ ਕਿਸੇ ਪ੍ਰਕਾਰ ਦੀ ਉਣਤਾਈ ਰਹਿ ਗਈ ਹੋਵੇ, ਆਪ ਜੀ ਖਿਮਾ ਬਖਸ਼ ਕਰਨੀ, ਅੱਗੇ ਵਾਸਤੇ ਵਿਵੇਕ ਬੁੱਧੀ ਬਖਸ਼ਿਸ਼ ਕਰਨੀ। ਦੀਨ ਜਦ ਪਾਤਸ਼ਾਹ ਜੀ ਥੋੜੀ ਸੇਵਾ ਨੂੰ ਬਹੁਤੀ ਕਰਕੇ ਜਾਣਨਾ, ਆਪ ਜੀ ਦੇ ਹਜੂਰ ਵਿਚਰਦਿਆਂ ਹੋਇਆਂ ਕਿਸੇ ਪ੍ਰਕਾਰ ਦੀ ਉਣਤਾਈ ਰਹਿ ਗਈ ਹੋਵੇ, ਸੇਵਾ ਦੇ ਵਿੱਚ ਸਤਿਗੁਰੂ ਪਾਤਸ਼ਾਹ ਜੀ ਖਿਮਾ ਕਰਨੀ, ਅੱਗੇ ਸਮੱਤ ਬਖਸ਼ਿਸ਼ ਕਰਨੀ। ਆਪ ਜੀ ਨੇ ਕਿਰਪਾ ਕਰਨੀ। ਇਸੇ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਪਣੇ ਪਾਵਨ ਦਿਹਾੜੇ ਗੁਰਪੁਰਬ ਮਨਾਉਣ ਦੀ ਮਹਾਂਪੁਰਖਾਂ ਨੂੰ, ਗੁਰੂ ਕੀ ਸੰਗਤ ਨੂੰ ਸਮਰੱਥਾ, ਬਲ, ਉਦਮ, ਸ਼ੁਭ ਪ੍ਰੇਰਣਾ ਬਖਸ਼ਿਸ਼ ਕਰਨੀ। ਗੁਰਧਾਮ ਆਬਾਦ ਰੱਖਣੇ, ਨਿਸ਼ਾਨ ਝੂਲਦੇ ਰੱਖਣੇ। ਸੰਗਤਾਂ ਸੇਵਕਾਂ ਨੂੰ ਗੁਰੂ ਘਰ ਦੇ ਨਾਲ ਪ੍ਰੇਮ ਪਿਆਰ ਲਗਾਓ। ਗੁਰੂ ਘਰ ਦੀ ਸੇਵਾ ਸਿਮਰਨ ਨਿਤਨੇਮ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ। ਮਹਾਂਪੁਰਖਾਂ ਦੇ ਸੀਸ ਤੇ ਮਿਹਰਾਂ ਭਰਿਆ ਹੱਥ ਰੱਖ ਕੇ ਦੀਰਘ ਆਜੂ ਤੰਦਰੁਸਤੀ ਦਾ ਜੀਵਨ ਬਖਸ਼ਿਸ਼ ਕਰਕੇ ਆਪਣੇ ਪਾਵਨ ਸਥਾਨਾਂ ਦੀ ਸੇਵਾ ਕਰਨ ਕਰਾਉਣ, ਨਾਮ ਜਪਣ ਜਪਾਉਣ, ਆਪਣੇ ਪਾਵਨ ਦਿਹਾੜੇ ਮਨਾਉਣ ਦਾ ਬਲ ਉਦਮ ਪ੍ਰੇਰਣਾ ਬਖਸ਼ਿਸ਼ ਕਰਨੀ। ਗੁਰੂ ਕੀ ਸੰਗਤ ਦੇ ਨਾਲ ਪ੍ਰੇਮ ਪਿਆਰ ਬਖਸ਼ਿਸ਼ ਕਰਨਾ। ਦੀਨ ਦਿਆਲ ਪਾਤਸ਼ਾਹ ਜੀਓ ਆਪ ਜੀ ਦੇ ਹਜੂਰ ਸਮਾਗਮਾਂ ਦੀ ਖੁਸ਼ੀ ਦੇ ਵਿੱਚ ਕੜਾਹ ਪ੍ਰਸਾਦ ਦੀਆਂ ਦੇਗਾਂ ਸਜ ਕਰ ਹਾਜ਼ਰ ਹੋਈਆਂ, ਸਜਾਉਂਦਿਆਂ, ਤਿਆਰ ਕਰਦਿਆਂ, ਲਿਆਉਂਦਿਆਂ ਸੂਖਸ਼ਮ ਭੁੱਲਾਂ ਦੀ ਖਿਮਾ ਬਖਸ਼ੋ, ਅੱਗੇ ਵਾਸਤੇ ਸਮੱਤ ਬਖਸ਼ੋ। ਕਰੀ ਪਾਕ ਸਾਲ ਸੋਚ ਪਵਿੱਤਰਾ, ਹੁਣ ਲਾਵਹੁ ਭੋਗ ਹਰ ਰਾਏ। ਸੀਧ ਪ੍ਰਸਾਦ ਗੁਰ ਸੰਗਤ ਦੀ ਰਸਨੀ ਲਾਇਕ ਹੋਵੇ, ਸੰਗਤਾਂ ਵਿੱਚ ਵਰਤਾਉਣ ਦੀ ਆਗਿਆ ਹੋਵੇ, ਛਕਦਿਆਂ ਅਤੇ ਛਕਾਉਂਦਿਆਂ ਵਾਹਿਗੁਰੂ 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 ਨਾਮ ਚਿਰਤਾ ਆਵੈ। ਸਤਿਗੁਰੂ ਜੀ ਦੂਰੋਂ ਨੇੜਿਓਂ ਚੱਲ ਕੇ ਸਮੁੱਚੇ ਪੰਜਾਬ ਦੇ ਵਿੱਚੋਂ, ਮਾਝੇ ਮਾਲਵੇ ਦੁਆਬੇ ਦੇ ਵਿੱਚੋਂ ਬੇਅੰਤ ਗੁਰੂ ਕੀ ਸੰਗਤ ਨੇ ਹਾਜ਼ਰੀਆਂ ਭਰੀਆਂ ਅਤੇ ਆਪ ਜੀ ਦੇ ਬਖਸ਼ੇ ਖਜ਼ਾਨਿਆਂ ਭੰਡਾਰਿਆਂ ਵਿੱਚੋਂ ਜਿੱਥੇ ਆਪ ਜੀ ਦੇ ਸਨਮੁਖ ਤਿਲ ਫੁੱਲ ਭੇਟਾਵਾਂ ਅਰਪਣ ਕੀਤੀਆਂ, ਉੱਥੇ ਆਪ ਜੀ ਦੇ ਗੁਰਧਾਮਾਂ ਦੀ, ਗੁਰੂ ਕੇ ਲੰਗਰਾਂ ਦੀਆਂ ਤੇ ਹੋਰ ਸੇਵਾਵਾਂ ਦੇ ਵਾਸਤੇ ਗੁਰੂ ਕੇ ਬਖਸ਼ੇ ਖਜ਼ਾਨਿਆਂ ਦੇ ਵਿੱਚੋਂ ਬੇਅੰਤ ਮਾਇਆ ਨਜ਼ਰਾਨੇ ਭੇਟਾ ਕੀਤੇ ਆ। ਆਪ ਜੀ ਕਿਰਪਾ ਕਰੋ। ਸਮੂਹ ਸੰਗਤ ਦੀ ਹਾਜ਼ਰੀ, ਸਮੂਹ ਸੰਗਤ ਦੀ ਭੇਟਾ, ਸਮੂਹ ਸੰਗਤ ਵੱਲੋਂ ਕੀਤੀ ਗਈ ਤਨ ਮਨ ਧਨ ਤੇ ਪਦਾਰਥਾਂ ਦੁਆਰਾ ਸੇਵਾ ਦਰ ਤੇ ਪ੍ਰਵਾਨ ਕਰਨੀ। ਸਰਬੱਤ ਨੂੰ ਦਰੋਂ ਘਰੋਂ ਸਿੱਖੀ ਸਦਕ ਭਰੋਸਾ ਨਾਮਦਾਨ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ। ਇਸ ਵਕਤ ਆਪ ਜੀ ਦੇ ਹਜੂਰ ਸੰਪੂਰਨਤਾ ਦੀ ਅਰਦਾਸ, ਆਪ ਜੀ ਕਿਰਪਾ ਕਰੋ, ਆਪਣੇ ਤਖਤਾਂ ਤੋਂ ਮੁੱਖ ਵਾਕ ਬਖਸ਼ੋ। ਸੰਗਤਾਂ ਸੇਵਕਾਂ ਨੂੰ ਨਿਹਾਲ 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 ਕਰੋ। ਜੋ ਆਪ ਜੀ ਦੀ ਸਰਣਾਗਤ ਵਿੱਚ ਆਵੇ ਸੋ ਰਾਜੀ ਪ੍ਰਸੰਨ ਜਾਵੇ। ਸੁਖ ਹੋਵੇ ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਵਾਹਿਗੁਰੂ ਜੀ ਕਾ ਖਾਲਸਾ, ਦੋਹਰਾ ਆਗਿਆ ਭਈ ਅਕਾਲ ਕੀ। ਸਭ ਸਿੱਖਨ ਕੋ ਹੁਕਮ ਹੈ, ਗੁਰੂ ਗ੍ਰੰਥ ਜੀ ਮਾਨਿਓ। ਜੋ ਪ੍ਰਭ ਕੋ ਮਿਲ ਬੋਝ ਹੈ, ਰਾਜ ਕਰੇਗਾ ਖਾਲਸਾ। ਖੁਆਰ ਹੋਏ ਸਭ ਮਿਲੇਂਗੇ, ਉੱਠ ਗਈ ਸਫਾ ਮਲੇਸ਼ ਕੀ। ਡੰਕਾ ਬਾਜੇ ਫਤਿਹ ਕਾ, ਨਾਨਕ ਗੁਰੂ ਗੋਬਿੰਦ ਸਿੰਘ। ਜਗਮਗ ਜੋਤ ਬਿਰਾਜ ਰਹੀ, ਖੰਡਾ ਜਾ ਕੈ ਹਾਸ ਮੈਂ। ਸੋ ਹਮਰੀ ਰਛਿਆ ਕਰੇ, ਵਾਹਿਗੁਰੂ ਨਾਮ ਜਹਾਜ ਹੈ। ਜੋ ਸ਼ਰਧਾ ਕਰ ਸਗਲ ਦੁਆਰ ਕਉ ਛਾੜ ਕੈ, ਗਾਹਿਓ ਤੁਹਾਰੋ। ਬਾਹੇ ਗਹੇ ਕੀ ਲਾਜ ਅਸ, ਗੋਬਿੰਦ ਦਾਸ। ਵਾਹਿਗੁਰੂ ਬਾਹੇ ਗਹੇ ਕੀ ਲਾਜ ਅਸ, ਗੋਬਿੰਦ ਦਾਸ। ਬੋਲੇ
ਅਕਾਲ ਟਿੱਡਿਆਂ ਬਾਜਾਂ ਵਾਲੋ ਸਤਿਗੁਰੂ ਰੱਖ ਲਿਓ ਬਦਮਣ ਦੀ ਲਾਜ ਜਿੱਤੋ ਗੁਪਤੋ ਸ਼ਹੀਦੋ ਸੰਗੋ ਸਰਬੱਤ ਗੁਰੂ ਖਾਲਸੇ ਸੰਗ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ ਬਾਕੀਆਂ ਫੌਜਾਂ ਜੋ ਮਾਲਕ ਸਤਿਗੁਰੂ ਫੌਜਾਂ ਰੱਖਿਓ ਤਿਆਰ ਪਰ ਤਿਆਰ ਸਾਡੀ ਸੱਚੇ ਪਾਤਸ਼ਾਹ ਜੀਓ ਤੇਰਾ ਖਾਲਸਾ ਜਪ ਅਕਾਲ ਅਕਾਲ ਦੇ ਇੱਕ ਫਤਿਹ ਹੈ ਗੁਰੂ ਕੇ ਖਾਲਸਾ ਦੀ ਹਰ ਮਕਾਨ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ ਸਾਹਿਬ ਜੀ। ਠਾਂਡ ਪਾਈ ਕਰਤਾਰੇ ਤਾਪ ਛੋੜ ਗਿਆ ਪਰਵਾਰੇ ਪੰਜ ਪਿਆਲੇ ਪੰਜ ਪੀਰਾ ਛਠਮ ਪੀਰ ਬੈਠਾ ਗੁਰ ਭਾਰੇ ਅਰਜਨ ਕਾਇਆ ਪਲਟ ਕੇ ਮੂਰਤ ਹਰ ਗੋਵਿੰਦ ਸਵਾਰੇ ਚੱਲੀ ਪੀੜੀ ਸੋਢੀਆ ਰੂਪ ਦਿਖਾਵਣ ਵਾਰੋ ਵਾਰੀ ਦਲ ਭੰਜਨ ਗੁਰ ਸੂਰਮਾ ਵੱਡ ਜੋਦਾ ਬਹੁ ਪਰ ਉਪਕਾਰੀ ਸਤਨਾਮ ਵਾਹਿਗੁਰੂ ਸਾਹਿਬ ਜੀ। ਤਨਾਸਰੀ ਮਹੱਲਾ ਪੰਜਵਾ। ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸੰਭਾਲੇ ਹਾਥ ਦੇ ਰਾਖੇ ਆਪਣੇ ਘਰ ਸਾਥ ਸਾਥ ਪ੍ਰਤਪਾਲੇ ਪ੍ਰਭ ਚੋ ਲਾਗੇ ਰਹਿਓ ਮੇਰਾ ਜੀਤ ਆਦ ਅੰਤ ਪ੍ਰਭ ਸਦਾ ਸਹਾਈ ਧੰਨ ਮਾਰਾ ਮੀਤ ਰਹਾ ਮਨ ਬਿਲਾਤ ਪੈ ਸਾਹਿਬ ਕੇ ਆਚਰਜ ਦੇਖ ਵਡਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈਜ ਰਕਾਈ ਮਨ ਬਿਲਾਸ ਪੈ ਸਾਹਿਬ ਕੇ ਆਚਰਜ ਦੇਖ ਵਡਾਈ
ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈਜ ਰਕਾਈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਸਤਿਗੁਰਾਂ ਨੇ ਬੜੀ ਮਹਾਨ ਬਖਸ਼ਿਸ਼ ਮਹਾਨ ਕਿਰਪਾ ਕੀਤੀ ਹੈ। ਔਖੀ ਘੜੀ ਨਾ ਦੇਖਣ ਲਈ ਆਪਣਾ ਬਿਰਦ ਸੰਭਾਲੇ, ਕਿਉਂਕਿ ਜਦੋਂ ਉਸਦੇ ਹੋ ਗਏ ਨਾ ਤੇ ਫਿਰ ਔਖੀ ਘੜੀ ਨਹੀਂ ਵੇਖਣ ਦਿੰਦਾ। ਉਹ ਆਪਣੇ ਬਿਰਦ ਬਾਣੇ ਦੀ ਭਾਈ ਸੰਭਾਲ ਹੈ ਉਹਨੂੰ, ਕਿਉਂਕਿ ਲਾਜ ਉਸ ਨੂੰ ਹੁੰਦੀ ਹੈ ਨਾ। ਸੇਵਕ ਦੀ ਓੜਕ ਨੇ ਵੀ ਪ੍ਰੀਤ, ਕਿਉਂਕਿ ਸੇਵਕ ਦੀ ਪ੍ਰੀਤ ਹੀ ਸਤਿਗੁਰਾਂ ਨਾਲ ਹੋਰ ਕਿਸੇ ਨਾਲ ਹੈ ਹੀ ਨਹੀਂ। ਤੇ ਜੇ ਤਾਂ ਸਾਹਿਬ ਡਾਢਾ ਹੋਏ ਫਿਰ ਤੇ ਇਸ ਨੂੰ ਮਾਰ ਨਾ ਸਕੇ ਕੋਈ। ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ। ਰਾਮ ਰਾਜੇ ਸ਼੍ਰੀਮਾਨ ਸੰਤ ਬਾਬਾ ਦਇਆ ਸਿੰਘ ਜੀ, ਦਇਆ ਦੇ ਸਮੁੰਦਰ, ਸ਼੍ਰੀਮਾਨ ਸੰਤ ਬਾਬਾ ਲੀਡਰ ਸਿੰਘ ਜੀ। ਉਹ ਬਾਬਾ ਜੀ ਨੂੰ ਬੇਨਤੀ ਹੈ ਕਿ ਮਹਾਂਪੁਰਖ ਬਾਬਾ ਗੁਰਦੀਪ ਸਿੰਘ ਜੀ ਖਿਆਲੇ ਵਾਲੇ, ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇ। ਤੇ ਨਾਲ ਸਾਡੇ ਅਤੀ ਸਤਿਕਾਰਯੋਗ ਬਾਬਾ ਛਿੰਦਾ ਸਿੰਘ ਜੀ ਦਲ ਪੰਥ ਦੇ ਜਥੇਦਾਰ ਸਾਹਿਬ ਭਿੱਖੀ ਵਿੰਡੀਏ ਦਲ ਦੇ, ਉਹਨਾਂ ਨੂੰ ਵੀ ਸਨਮਾਨਿਤ ਕਰਨ ਬਾਬਾ ਜੀ। ਤੇ ਗੁਰਸਿੱਖਾਂ ਨੂੰ ਬੇਨਤੀ ਹੈ ਕਿ ਉਹ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਉਣ, ਕਿਉਂਕਿ ਇਸ ਤੋਂ ਬਾਅਦ ਗੱਤਕਾ ਅਖਾੜਾ ਵੀ ਆਪਾਂ ਵੇਖਣਾ। ਇਸ ਲਈ ਹੁਣ ਸਤਿਗੁਰਾਂ ਦੇ ਪਾਵਨ ਸਰੂਪ ਸੁੱਖ ਆਸਣ ਕੀਤੇ ਜਾਣਗੇ। ਬੇਨਤੀ ਹੈ ਸੁੱਖ ਆਸਣ ਦੀ ਸੇਵਾ ਕੀਤੀ ਜਾਵੇ। ਅਤੇ ਮਹਾਂਪੁਰਖਾਂ ਨੇ ਜੋ ਕਿ ਆਏ ਹੋਏ ਪਤਵੰਤੇ ਸੱਜਣਾ ਨੂੰ ਹੈ ਭਾਈ ਮਹਾਂਪੁਰਖ ਸਿਰੋਪਾਓ ਦੇਣਗੇ। ਤੇ ਤੁਸੀਂ ਭਾਈ ਸੰਗਤਾਂ ਸਾਰੀਆਂ ਸੇਵਾਦਾਰਾਂ ਨੂੰ ਬੇਨਤੀ ਹੈ ਕਿ ਤਤਪਰ ਹੋ ਕੇ ਸੇਵਾ ਦੇ ਵਿੱਚ ਵੀ ਆ ਜਾਣ ਤੇ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਉਣ ਵਾਲੇ ਉਹ ਸੇਵਾਦਾਰ ਸੇਵਾ ਕੜਾਹ ਪ੍ਰਸ਼ਾਦ ਦੀ ਦੇਗ ਵੀ ਕਰੀ ਜਾਣ। ਬਹੁਤ ਧੰਨਵਾਦੀ ਹਾਂ ਜੋ ਸਾਡੇ ਅਤੀ ਸਤਿਕਾਰਯੋਗ ਮਹਾਂਪੁਰਖ ਸੰਤ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ ਵਾਲੇ ਮਹਾਂਪੁਰਖ, ਉਹ ਵੀ ਇੱਥੇ ਨੇ, ਕਿਉਂਕਿ ਉਹਨਾਂ ਨੇ ਗੱਤਕੇ ਦੀ ਸ਼ੁਰੂਆਤ ਕਰਾਉਣੀ ਹੈ। ਸਾਰੀਆਂ ਸੰਗਤਾਂ ਦੇ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ। ਬਾਬਾ ਜੀ ਨੂੰ ਬੇਨਤੀ ਹੈ ਕਿ ਸਿਰੋਂ ਪਾਉ ਦੀ ਬਖਸ਼ਿਸ਼ ਮਹਾਂਪੁਰਖਾਂ ਨੂੰ ਦੇਣ। ਸੰਤ ਬਾਬਾ ਦਇਆ ਸਿੰਘ ਜੀ ਦਇਆ ਦੀ ਮੂਰਤ ਜੋ ਕਿ ਕਿਰਪਾ ਕਰ ਰਹੇ ਨੇ। ਬੋਲੇ ਤੋ ਨਿਹਾਲ ਗੱਜ ਕੇ ਭਾਈ ਜਕਾਰਾ ਗੱਜ ਕੇ ਬੁਲਾਉਣਾ। ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਛੇਵੇਂ ਪਾਤਸ਼ਾਹ ਮੇਰੀ ਪੀਰੀ ਦੇ ਸਤਿਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਜੋ ਪਿਛਲਿਆਂ ਦਿਨਾਂ ਤੋਂ ਕਾਰਜ ਪ੍ਰਾਰੰਭ ਹੋਏ ਸਨ ਸਮਾਗਮਾਂ ਦੇ, ਸਤਿਗੁਰਾਂ ਦੀ ਅਪਾਰ ਕਿਰਪਾ ਰਹਿਮਤ ਸਦਕਾ ਸੰਪੂਰਨਤਾ ਹੋਈ ਹੈ। ਇਸੇ ਦੌਰਾਨ ਜਿੱਥੇ ਇਲਾਕੇ ਭਰ ਦੇ ਤੇ ਪੰਜਾਬ ਭਰ ਦੇ ਔਰ ਪੰਜਾਬ ਤੋਂ ਬਾਹਰ ਬੇਅੰਤ ਸੰਗਤਾਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਵੱਲੋਂ ਬਹੁਤ ਵੱਡਾ ਸਹਿਯੋਗ ਮਹਾਂਪੁਰਖਾਂ ਦਾ ਕੀਤਾ ਗਿਆ ਔਰ ਨਾਲ ਦੀ ਨਾਲ ਗੁਰੂ ਕੀ ਸੰਗਤ ਨੇ ਤਨ ਮਨ ਧਨ ਦੇ ਨਾਲ ਸੇਵਾ ਕੀਤੀ। ਸੇਵਕ ਜਥਿਆਂ ਨੇ ਕਿਸੇ ਨੇ ਠੰਡੇ ਮਿੱਠੇ ਜਲ ਦੀ ਛਬੀਲ ਦੀ ਸੇਵਾ, ਕਿਸੇ ਨੇ ਜੋੜਾ ਘਰ ਦੀ ਸੇਵਾ, ਕਿਸੇ ਨੇ ਕਾਰਾਂ ਜੀਪਾਂ ਦੇ ਸਟੈਂਡ ਦੀ ਸੇਵਾ, ਕਿਸੇ ਨੇ ਸਕੂਟਰ ਮੋਟਰਸਾਈਕਲ ਸਟੈਂਡ ਦੀ ਸੇਵਾ ਔਰ ਗੁਰੂ ਨਾਨਕ ਸੇਵਕ ਜਥਾ ਠੱਟੇ ਵਾਲਿਆਂ ਵੱਲੋਂ ਗੁਰੂ ਕੇ ਲੰਗਰ ਤਿਆਰ ਕਰਨ ਦੀ ਸੇਵਾ। ਅਖੰਡ ਪਾਠੀ ਸਿੰਘਾਂ ਨੇ ਗੁਰੂ ਕੀ ਬਾਣੀ ਦੇ ਜਾਪ
ਸੁਣਾਉਣ ਦੀ ਸੇਵਾ ਕੀਤੀ ਹੈ। ਸੋ ਹੋਰ ਵੀ ਇਲਾਕੇ ਭਰ ਦੀਆਂ ਨੌਜਵਾਨ ਸੇਵਾ ਸੁਸਾਇਟੀਆਂ ਨੇ, ਸਿਆਣੇ ਬਜ਼ੁਰਗਾਂ ਨੇ, ਜਿਹਨੂੰ ਜੋ ਵੀ ਸੇਵਾ ਮਿਲੀ ਉਹਦੇ ਸੇਵਾ ਨੂੰ ਕਰਕੇ ਗੁਰੂ ਹਰਗੋਬਿੰਦ ਪਾਤਸ਼ਾਹ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਤੇ ਮਹਾਂਪੁਰਖਾਂ ਦਾ ਬਹੁਤ ਵੱਡਾ ਸਹਿਯੋਗ ਦਿੱਤਾ। ਸੋ ਇਸ ਕਰਕੇ ਸਾਰੀ ਸੰਗਤ ਦਾ, ਭਾਵੇਂ ਦੇਸ਼ ਦੀ ਹੈ ਭਾਵੇਂ ਪ੍ਰਦੇਸ਼ ਵਿੱਚ ਬੈਠੇ ਹੋਏ ਸਾਡੇ ਵੀਰ ਭੈਣ ਭਰਾ ਹਨ, ਉਹ ਮਨ ਕਰਕੇ ਆਪਣੀ ਮਾਤ ਭੂਮੀ ਨਾਲ ਜੁੜੇ ਹੋਣ ਕਰਕੇ ਬਾਹਰੋਂ ਬੇਅੰਤ ਤਨ ਮਨ ਧਨ ਦੀ ਸੇਵਾ ਕਰਦੇ ਆ। ਸੋ ਸਾਰਿਆਂ ਦਾ ਗੁਰੂ ਘਰ ਦੇ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਸਤਿਗੁਰੂ ਕਿਰਪਾ ਕਰਨ, ਜਿਸ ਨੇ ਤਨ ਨਾਲ ਸੇਵਾ ਕੀਤੀ ਉਹਦੀ ਪ੍ਰਵਾਨ ਕਰਨ, ਜਿਸ ਦੀ ਮਨ ਦੀ ਜਾਂ ਧਨ ਦੀ ਸੇਵਾ ਜਾਂ ਕਿਸੇ ਨੇ ਗੁਰੂ ਕੇ ਬਖਸ਼ੇ ਖਜ਼ਾਨਿਆਂ ਵਿੱਚੋਂ ਗੁਰੂ ਕੇ ਲੰਗਰਾਂ ਵਾਸਤੇ ਰਸਤਾ ਬਸਤਾ ਹਾਜ਼ਰ ਕੀਤੀਆਂ, ਹਰੇਕ ਦੀ ਸੇਵਾ ਸਤਿਗੁਰੂ ਪਾਤਸ਼ਾਹ ਜੀ ਪ੍ਰਵਾਨ ਕਰਨ ਅਤੇ ਸਾਰਿਆਂ ਦੇ ਖਜ਼ਾਨੇ ਭਰਪੂਰ ਕਰਨ। ਅੱਗੇ ਤੋਂ ਇਸੇ ਤਰ੍ਹਾਂ ਗੁਰੂ ਘਰ ਦੀਆਂ ਸੇਵਾਵਾਂ ਕਰਨ ਦਾ ਬਲ, ਉਦਮ, ਸਮਰੱਥਾ ਬਖਸ਼ਿਸ਼ ਕਰਨ ਤੇ ਗੁਰੂ ਕੀ ਸੰਗਤ ਦਾ ਵੀ ਖਾਸ ਤੌਰ ਤੇ ਧੰਨਵਾਦ, ਜਿਨ੍ਹਾਂ ਨੇ ਅੰਮ੍ਰਿਤ ਵੇਲੇ ਤੋਂ ਲੈ ਕਰਕੇ, ਕਿਉਂਕਿ ਬੁਲਾਰੇ ਬਦਲਦੇ ਰਹੇ ਆ, ਸੰਗਤ ਬੈਠੀ ਰਹੀ ਹੈ, ਹਾਜ਼ਰੀਆਂ ਭਰ ਕੇ ਗੁਰੂ ਕੇ ਦਰਬਾਰ ਦੀਆਂ ਰੌਣਕਾਂ ਨੂੰ ਗੁਰੂ ਕੀ ਸੰਗਤ ਨੇ ਬਰਕਰਾਰ ਰੱਖਿਆ ਹੈ। ਕਿਉਂਕਿ ਸੰਗਤ ਦੀ ਹਾਜ਼ਰੀ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਇੱਕ ਬਹੁਤ ਵੱਡਾ ਸਤਿਕਾਰ ਜੁੜਿਆ ਹੋਇਆ ਹੈ। ਸਤਿਗੁਰਾਂ ਦਾ ਪ੍ਰਕਾਸ਼ ਹੋਵੇ ਤੇ ਸੰਗਤ ਦੀ ਗੈਰ ਹਾਜ਼ਰੀ ਹੋਵੇ ਤੇ ਗੱਲ ਸ਼ੁਭਦੀ ਨਹੀਂ। ਸੋ ਗੁਰੂ ਕੀ ਸੰਗਤ ਨੇ ਟਿਕ ਕੇ ਬੈਠ ਕੇ ਦੇਵਤਿਆਂ ਦੀ ਨਾਈ ਸਮਾਧੀਆਂ ਲਾ ਕਰਕੇ ਗੁਰਮਤਿ ਸਮਾਗਮ ਦੀਆਂ ਰੌਣਕਾਂ ਵਧਾਈਆਂ। ਸੋ ਮਹਾਂਪੁਰਖਾਂ ਵੱਲੋਂ ਸੰਤ ਬਾਬਾ ਦਇਆ ਸਿੰਘ ਜੀ, ਸੰਤ ਬਾਬਾ ਅਲਜੀਤ ਸਿੰਘ ਜੀ, ਸੰਤ ਬਾਬਾ ਅਮਰੀਕ ਸਿੰਘ ਜੀ, ਸਮੁੱਚੇ ਮਹਾਂਪੁਰਖਾਂ ਵੱਲੋਂ ਆਪ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਇਹ ਪ੍ਰਵਾਨ ਕਰਨੀਆਂ ਧਾਰਮਿਕ ਸ਼ਖਸੀਅਤਾਂ ਦਾ, ਸਹਿਯੋਗੀਆਂ ਦਾ ਸਤਿਕਾਰ ਮਾਣ ਗੁਰੂ ਘਰ ਵੱਲੋਂ ਹੋ ਰਿਹਾ। ਔਰ ਚਾਬੀਆਂ ਜਿਹਦੇ ਵਿੱਚ ਸਕੂਟਰਾਂ ਦੀਆਂ, ਮੋਟਰਸਾਈਕਲਾਂ ਦੀਆਂ ਤੇ ਹੋਰ ਘਰੇਲੂ ਚਾਬੀਆਂ ਉਹ ਸਟੇਜ ਤੇ ਪਹੁੰਚੀਆਂ ਸਨ। ਕੋਈ ਲੈਣ ਨਹੀਂ ਆਇਆ। ਅਗਰ ਜੇ ਕੋਈ ਸੁਣਦਾ ਹੋਵੇ ਜਿਹਦੀਆਂ ਚਾਬੀਆਂ ਗਵਾਚੀਆਂ, ਉਹ ਸਟੇਜ ਤੋਂ ਪ੍ਰਾਪਤ ਕਰ ਸਕਦਾ। ਇੰਨੀਆਂ ਬੇਨਤੀਆਂ ਦੇ ਨਾਲ ਸਾਰੀਆਂ ਸੰਗਤਾਂ ਨੂੰ ਫਿਰ ਸਮਾਗਮ ਦੀ ਸੰਪੂਰਨਤਾ ਤੇ ਲੱਖ ਲੱਖ ਗੁਰੂ ਘਰ ਵੱਲੋਂ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੋਪੀ ਤੂੰ ਆ ਜਾਣਾ ਲੈ ਆਉਣਾ ਚੱਲ ਮੇਰੀ ਵਜ੍ਹਾ ਨਾਲ ਇੱਥੇ इधर सामने उत्तों में नियंत्रण हुआ दरिया वाले उधर मुझे पास चार मिनट ले जा ਉਹ ਇੱਥੇ ਉਹ ਗੁੜ ਸੱਦੀ ਜਾਂਦਾ ਸਿੱਧੀ ਕਰਦੇ ਉਹ ਛੇਪ ਤਾਂ ਲਾਉਣੀ ਚਾਹੀਦੀ ਉਹ ਯਾਰ ਉਹ ਸੱਦੀ ਜਾਂਦਾ ਜੀ ਜਦੋਂ ਕਹਿ ਕੇ ਆਪਾਂ ਗੁੜ ਤੋਂ ਮਿਲ ਜਾਂਦਾ ਕਿਦਾਂ ਦਿਖਾਉਣਾ ਹੈ ਚੱਲੀ ਹੋਈ ਲਾਈਵ ਬਾਬਾ ਜੀ ਇਹ ਭਾਜੀ ਉਹ ਜੋ ਹੋ ਜਾਏ ਪੂਰਾ ਵਿੱਚ ਨਿਕਲ ਤੁਸੀਂ ਉੱਥੇ ਆ ਜਾਓ ਸਾਹਮਣੇ ਬਾਬਾ ਜੀ ਇਹ ਉਹਨਾਂ ਨੂੰ ਸਾਹਮਣੇ ਸਾਈਕਲ ਦਾ ਕੰਮ ਹੋ ਗਿਆ ਦੇਖਣਾ ਆਪਣਾ ਹੈਗਾ ਹਾਂਜੀ ਹਾਂਜੀ ਇੱਥੇ ਸਾਈਡ ਤੇ ਸਾਹਮਣੇ ਆਇਓ
ਔਖਾ ਦੇਖੋ ਤਾਰਾਂ ਦੇਖਦਾ ਉਧਰ ਮੈਂ ਬੰਦ ਕਰ ਜਿੱਥੇ ਨਾ ਉਹ ਲਾਈ ਬੰਦ ਮੈਂ ਉਹ ਦੋਹਾਂ ਕਮਾਲੀ ਸਿੱਖ ਦਾ ਸੀਸ ਬਣਿਆ ਉਹ ਚਾਹੁੰਦਾ ਆਰੀਆਂ ਲਈ ਜਾ